टक्कर है। हिम्मत तुरिया राजू नंबर का वाधा कर गया है। मैं भी दसी भी रहा किन्ने किन्ने पॉइंट ने अपने दो कितर है जी हिम्मतपुरे के पहले दो नंबर है जेडे हिम्मतपुरे के खाते जुड़ गए है। इधर हाले जेड़ा खाता नहीं खुलिया है। राजू गलती कर बैठा जीरो ते दो। मल्ली कितने जी जसोवाल मल्ली मल्ली भाई आई इधर जिते आवाज सुनता मल्ली जसोवाल भरा साडा जरूर संपर्क कर लो मेरी बेनती है। जेकर हिम्मतपुरे की टीम फाइनल जीते आप विशेष तौर पर मान सम्मान करांगे सारी टीम का। साडे भरा आए हुए लोपो पिंड दे बड़े सरकार दे वीर ने साडे माण करदे हिम्मतपुरे की टीम पर क्योंकि प्यार हुंदा भरावां दा टीमां दी सपोर्ट बन के आउंदे आ एक हौसला बन के आउंदे आ भरा साडे विशेष तौर पर धन्नवाद है। लाओ सामने फाइनल मैच खेडा जा रहा है। एक पासे आ मुंडा छोटा जज है वालीवाल का इहदा बोदी वाला पिंड है। अज कहते खेलदा सलेम शाह की टीम के लिए एक वड्डा हिस्सा बनिया होया है। आ क्लोज फाइटर वालीवाल का मैं पहला गल की है ये सिद्धू है सलेम शाह की धरती का पर एक वड्डी गलती कर बैठा है भी असी सोचा सी साडे घरों नजारा लाईवाल आउंदा कि नहीं आउंदा दसो किरां माड़े जिहे मैसेज दे के असी कच्चा दुध रखिया सी काढ़ के ते सज्जण गवांडो मुड गए असी चादरां विछाउंदे रहि गए झाड़ के ते सज्जण गवांडो मुड़ गए असी चादरां विछाउंदे रहि गए झाड़ के ते सज्जण गवांडो मुड़ गए। कोठे दा बिंदर गलती कर गया है। नंबर एक होर जिहड़ा हिम्मतपुरे दे खाते जा जुड़िया 2100 रुपया रामे सरपंच वनियो साडे बड्डे भाई वनियो आपां कह लईए भी जिहड़ा दोवां टीमां दे लई आया फाइनल खेड रहियां ने टीमां 1100 पहले नंबर ते आउण वाली टीम दे लई 1000 दूजे नंबर ते आउण वाली टीम दे लई रामचंद्र भंडारी वाले सरपंच साहब होना बनियो 2100 रुपया आया दोवां टीमां दे लई वड्डा धन्नवाद है। लाओ सामने उसे पिंड दा मुंडा कहिंदे फौजी आ मेरे मित्रो धन्नवाद वीरो बहुत बहुत चर्चे कंप्यूटर ने कराए है मैच वेख रहे है लाइव मुंडा बड़ा तगड़ा खेडण लग गया है। बहुत बहुत सारे वीरां दा धन्नवाद। आओ सामने भरा अपने लाइव वेख रहे है वाला अज कहिंदे हरियाणे दा माण बन के आया ना ग्राउंडां दे अंदर तलवंडी दा प्रताप करदा ट्राई पर गलती कर गया है ते नंबर जिहड़ा सलेम शाह दे खाते जुड़ चुक्या है मनदीप बराड़ रोटे पिंड वाला जिन्ने भी सारे परिवार साडियां भैणां साडे भरा लाइव वेख रहे हैं सारे दा धन्नवाद दिलों बाई जी यार। रोटियां दे कप ते वड्डे कप्पां नाल सारे मुंडियां दे मान सम्मान कीते जाणगे ते 6600 दी नगद राशि दित्ती जाणी है। हुण नंबर 61 जोड़दा सलेम शाह दे खाते। आओ पल्ले आओ चंडीगढ़ वाला पैंदे आ पटाके बाई वेखो ਕੰਪਿਊਟਰਾਂ 'ਚ ਪੂਰਾ ਕਹਿੰਦੇ ਫਾਸਮਾ ਮੈਚ ਚੱਲੀ ਜਾਂਦਾ ਹੈ ਉਹਨੂੰ ਰਾਜੂ ਰਾਜੂ ਕਹਿੰਦੇ ਆ ਮੇਰੇ ਦਿਲ 'ਤੇ ਰਾਜੂ ਕਰ ਰਿਹਾ ਏ ਅੱਜ ਰਾਜੂ ਬਾਹਲਾ ਫੇਟਿਆ ਫਿਰਦਾ ਹੈ ਆ ਟੀਮਾਂ ਕਿਵੇਂ ਵੱਡੀਆਂ ਨੇ ਕਹਿੰਦੇ ਦੇ ਪਟਾਕੇ ਦੇ ਪਟਾਕਾ ਪਈ ਜਾਂਦਾ ਹੈ ਇੱਕ ਵਾਰੀ ਯਾਰ ਤਾੜੀ ਤੂੜੀ ਦੇ ਮਾਰ ਦੋ ਉਹ ਸਵਾਲ ਆਉਂਦਾ ਹਾਏ ਹਾਏ ਇੱਥੇ ਅੱਖ ਹੁਣ ਪਤਾ ਲੱਗਿਆ ਵੀ ਕੁਝ ਨਾ ਕੁਝ ਹੋ ਹੀ ਜਾਂਦਾ ਆ ਫਾਈਨਲ ਮੈਚ ਆ ਮੇਰੇ ਮਿੱਤਰੋ ਧੰਨਵਾਦ ਭਰਾ ਧੰਨਵਾਦ ਵਾਲੀਵਾਲ ਦਾ ਜਿਹੜੇ ਮੁੰਡੇ ਖੇਡ ਰਹੇ ਆ ਜਦੋਂ ਦਾ ਕਿਸਾਨੀ ਸੰਘਰਸ਼ ਚੱਲਿਆ ਕੋਈ ਵਾਲੀਵਾਲ ਦਾ ਟੂਰਨਾਮੈਂਟ ਮੁੰਡਿਆਂ ਨੇ ਕਰਾਇਆ ਧੰਨਵਾਦ ਜੀ ਬਾਈ ਜੀ ਸਰਾਈ ਕਰਾਉਣਾ ਆਪਾਂ ਇੱਥੇ ਪਹਿਲਾ ਮੇਲਾ ਹੈ ਵੀ ਜਿਹੜਾ ਸਾਡੇ ਸੰਘਰਸ਼ੀ ਯੋਧਿਆਂ ਦੇ ਲਈ ਜਿਹੜੇ ਸਾਡੇ ਭਰਾ ਇਸ ਕਿਸਾਨੀ ਸੰਘਰਸ਼ 'ਚ ਸ਼ਹੀਦ ਹੋਏ ਆ ਉਹਨਾਂ ਦੀਆਂ ਯਾਦਾਂ ਨੂੰ ਸਮਰਪਿਤ ਆਪਾਂ ਕਹਿ ਲਈਏ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਆਪਣੀ ਜਿੰਦ ਜਾਨ ਇਸ ਕਹਿੰਦੇ ਜੀਵਨ ਨੂੰ ਆਪਣੇ ਲੇਖੇ ਲਾ ਦਿੱਤਾ ਸੰਘਰਸ਼ ਦੇ ਲੇਖੇ ਲਾ ਦਿੱਤਾ ਉਹਨਾਂ ਮਹਾਨ ਸ਼ਹੀਦਾਂ ਨੂੰ ਸਜਦਾ ਕਰਦੇ ਸਲਾਮ ਕਰਦੇ ਹੈ। ਆਓ ਸਾਹਮਣੇ ਮੈਚ ਫਾਈਨਲ ਹੈ ਹਿੰਮਤਪੁਰੇ ਵਾਲਾ ਅੱਜ ਕੁਝ ਹੋਰ ਧਾਰ ਕੇ ਆਇਆ ਕਲੋਜ ਫਾਈਟਰ ਆਓ ਤਲਵੰਡੀ ਵਾਲਾ ਵੀ ਪੂਰਾ ਪੇਟਾ ਮਿਹਨਤ ਕੀਤੀ ਮੁੰਡੇ ਕਹਿੰਦੇ ਪ੍ਰਤਾਪ ਨੇ ਸਰਾ ਕਰਾਤਾ ਹੁਣ ਵੇਖ ਲਓ ਤੁਸੀਂ ਇਹ ਆ ਪ੍ਰਤਾਪ ਤਲਵੰਡੀ ਵਾਲਾ ਵਧੀਆ ਲੱਗੀ ਤੇ ਇੱਕ ਤਾੜੀ ਮਾਰ ਦੋ ਬਰਨਾਲੇ ਵਾਲੇ ਮੁੰਡੇ ਦੇ ਲਈ ਐਨ ਕਮਾਲ ਦਾ ਪ੍ਰਦਰਸ਼ਨ ਹੈ ਮੁੰਡੇ ਦਾ ਅੱਜ ਬੜਾ ਤਗੜਾ ਖੇਡਿਆ। ਮੱਲੀ ਕਿੱਥੇ ਆ ਜੀ ਮੱਲੀ
ਲੱਸੀ ਲੱਭਦਾ ਤੈਨੂੰ ਬਈ ਆਇਆ ਜਲਦੀ ਦੇ ਨਾਲ ਆਊਟ ਬਾਲ ਬੱਲੀ ਜੱਸਵਾਲ ਕਿੱਥੇ ਕਿੱਥੇ ਆਵਾਜ਼ ਨੂੰ ਸੁਣਦਾ ਬਾਈ ਸਾਡਾ ਜੱਸੀ ਨਾਲ ਸੰਪਰਕ ਕਰ ਲਵੇ ਮੋਟੂ ਦੇ ਬੂਟਾ ਜੇ ਬਾਲਾ ਤਿੰਨ ਮੋੜ ਬਿੱਲੀ ਬਾਈ ਕਿੰਨੇ 500 rupees ਜਿਹੜੇ ਵੀਰ ਲਾਈਵ ਵੇਖੀ ਜਾਂਦੇ ਆ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਉਹ ਵੀ ਬਾਈ ਆਪਣੀ ਹਾਜ਼ਰੀ ਇਸ ਅੰਦੋਲਨ ਦੇ ਵਿੱਚ ਜ਼ਰੂਰ ਲਵਾਉਣ ਤੁਸੀਂ ਦੇਖ ਰਹੇ ਹੋ ਇੱਥੇ ਜਿਵੇਂ ਕਿ ਲੋਕ ਕਹਿੰਦੇ ਇੱਥੇ ਇੱਦਾਂ ਕੁਛ ਹੁੰਦਾ ਫਲਾਣਾ ਕੁਛ ਹੁੰਦਾ ਗੋਲੀਆਂ ਚੱਲਦੀਆਂ ਕੋਈ ਨੀ ਬਾਈ ਆ ਦੇਖ ਰਹੇ ਤੁਸੀਂ ਇਹ ਟੂਰਨਾਮੈਂਟ ਐਵੇਂ ਨੀ ਇੱਥੇ ਹੁੰਦੇ ਇਹ ਟੂਰਨਾਮੈਂਟ ਬਾਬੇ ਨਾਨਕ ਦੀ ਕਿਰਪਾ ਨਾਲ ਹੁੰਦੇ ਆ ਜਿਵੇਂ ਜਿਵੇਂ ਦਸ ਦਸ ਬੰਦੇ ਆਪਣੇ ਪੱਤੀਆਂ ਦੇ ਲੱਗੇ ਹੈ ਵੀਰ ਬਣ ਕੇ ਜ਼ਰੂਰ ਹਾਜ਼ਰੀ ਲਵਾਇਆ ਕਰੋ ਵੱਧ ਤੋਂ ਵੱਧ ਚੜ੍ਹ ਕੇ ਇੱਥੇ ਆਇਆ ਕਰੋ ਪਤਾ ਲੱਗੇ ਯਾਰ ਵੀ ਮੋਦੀ ਨੂੰ ਕੱਠ ਉਹਨੂੰ ਐਂ ਨਾ ਲੱਗੇ ਵੀ ਕੱਠ ਘਟਿਆ ਵਾ ਉਹਨੂੰ ਐਂ ਪਤਾ ਲੱਗੇ ਵੀ ਇੱਥੇ ਤਾਂ ਗੇਮਾਂ ਚੱਲ ਰਹੀਆਂ ਗੇਮਾਂ ਜਿਹੜੀਆਂ ਤੂੰ ਗੇਮਾਂ ਪਾਉਣਾ ਅਸੀਂ ਤਾਂ ਗੇਮਾਂ ਤੇਰੇ ਨਾਲ ਜਿਵੇਂ ਸਾਡੇ ਵਾਲੀਬਾਲ ਦੇ ਮੈਚ ਚੱਲਦੇ ਆ ਐਂ ਖੇਡਾਂਗੇ ਐਂ ਖੇਡਾਂਗੇ ਲੋ ਜੀ ਵੀਰ ਸਾਡੇ ਬਹੁਤ ਹੀ ਭਰਾ ਸਾਡੇ ਡਟੇ ਹੋਏ ਨੇ ਪੰਜਾਬੀ ਵੀਰ ਬਹੁਤ ਸੋਹਣਾ ਆਨੰਦ ਆ ਰਿਹਾ ਬਾਬੇ ਨਾਨਕ ਦੀ ਕਿਰਪਾ ਨਾਲ ਧੰਨਵਾਦ ਜੀ ਟਿੱਕਰੀ ਬਾਰਡਰ ਕਿਸਾਨ ਏਕਤਾ ਜਿੰਦਾਬਾਦ ਇਹ ਤਾਂ ਜਿੰਦਾਬਾਦ ਹੀ ਰਹਿਣਾ ਇਹਨੂੰ ਹਰਾਉਣ ਵਾਲਾ ਤਾਂ ਕੋਈ ਜੰਮਿਆ ਨਹੀਂ ਇਹ ਤਾਂ ਜਿੱਤ ਕੇ ਮੁੜੂਗਾ ਟਿੱਕਰੀ ਬਾਰਡਰ ਪਤਾ ਲੱਗ ਜੂ ਮੋਦੀ ਨੂੰ ਗਾਂਹ ਵਾਸਤੇ ਵੀ ਕਿਸਾਨਾਂ ਨਾਲ ਪੰਗਾ ਨਾ ਲੈ ਬੈਠੀ ਮੋਦੀਆ ਇਹ ਤਾਂ ਅੜੀ ਕਰ ਲੈਂਦੇ ਆ ਇਹ ਤਾਂ ਟੂਰਨਾਮੈਂਟ ਇੱਥੇ ਹੀ ਕਰਵਾ ਲੈਂਦੇ ਹੈਗੇ ਉੱਧਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ ਝੱਖੜ ਵਾਲੀਏ ਸਾਡੇ ਵੀਰ ਨੇ ਉਹਨਾਂ ਨੇ ਬਹੁਤ ਵੱਡੇ ਪਿਆਰ ਜਿਹੜੇ ਭੇਜੇ ਇਸ ਟੂਰਨਾਮੈਂਟ ਦੇ ਲਈ ਨਾ ਟੀਮਾਂ ਦੇ ਲਈ 1100 rupees ਭੇਜਿਆ ਸਾਡੇ ਝੱਖੜ ਵਾਲੀਏ ਵੀਰ ਹੈ ਜ਼ਿਲ੍ਹੇ ਫਰੀਦਕੋਟ ਦਾ ਝੱਖੜ ਵਾਲਾ ਪਿੰਡ ਹੈ ਤੇ ਜਸਵਿੰਦਰ ਢਿੱਲੋਂ ਸਾਡਾ ਵੀਰ ਆਇਆ ਹੋਇਆ ਭਰਾ ਸਾਡਾ ਔਰ ਸਾਰੇ ਝੱਖੜ ਵਾਲੀਆਂ ਭਰਾਵਾਂ ਦਾ ਧੰਨਵਾਦ ਹੈ ਝੱਖੜ ਵਾਲੇ ਦੀ ਸਮੁੱਚੀ ਪ੍ਰਬੰਧਕ ਕਮੇਟੀ ਨਗਰ ਪੰਚਾਇਤ ਮੰਨਿਓ 1100 rupees ਦੇ ਵੱਡੇ ਮਾਣ ਤੇ ਸਤਿਕਾਰ ਜਿਹੜੇ ਆਏ ਨੇ ਇਹਨਾਂ ਟੀਮਾਂ ਦੇ ਲਈ ਇਸ ਟੂਰਨਾਮੈਂਟ ਦੇ ਲਈ ਵੱਡਾ ਯੋਗਦਾਨ ਹੈ ਉਹਨਾਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆਪਾਂ ਕਰਾਂਗੇ ਕੱਲੇ ਕੱਲੇ ਵੀਰ ਨੇ ਵੱਡੇ ਵੱਡੇ ਯੋਗਦਾਨ ਦਿੱਤੇ ਨੇ ਅੱਜ ਦੇ ਇਸ ਖੇਡ ਮੇਲੇ ਦੇ ਲਈ ਨਾਲ ਅਮਰੀਕ ਹੈ ਕਿਲੇ ਬਟੂਹੇ ਪਿੰਡ ਵਾਲਾ ਬੜੇ ਮੈਚ ਬਾਈ ਆਪਾਂ ਦੇਖੇ ਹੈ ਗਰਾਊਂਡ ਜਿਹੜਾ ਤਿਆਰ ਕੀਤਾ ਵੀ ਕਹਿੰਦੇ ਪੂਰਾ ਸਿਰਾ ਹੋਈ ਜਾਂਦਾ ਬਾਈ ਸਿਰਾ ਜਿਹਨੂੰ ਸਿਰਾ ਕਹਿੰਦੇ ਤੁਸੀਂ ਕਿਲਾ ਬਟੂਹਾ ਪਿੰਡ ਬੜੀ ਦੂਰੀ ਤੈਅ ਕੀਤੀ ਹੈ ਜੇ ਲਾਈਟਾਂ ਦਾ ਗਰਾਊਂਡ ਦਾ ਜਾਲ ਦਾ ਪ੍ਰਬੰਧ ਵਧੀਆ ਲੱਗਿਆ ਨਾ ਉਹ ਭਰਾ ਲਈ ਯਾਰ ਇੱਕ ਵਾਰੀ ਤਾੜੀ ਮਾਰ ਦਿਓ ਅਮਰੀਕ ਦੇ ਲਈ ਬੜੀ ਮਿਹਨਤ ਕੀਤੀ ਬੜੀ ਦੂਰੋਂ ਚੱਲ ਕੇ ਆਇਆ ਭਰਾ ਸਾਡਾ ਔਰ ਸੇਵਾ ਹੀ ਕੀਤੀ ਆ ਵੀਰ ਨੇ ਨਾ ਤੇ ਕਿਸੇ ਨੇ ਕੋਈ ਪੈਸਾ ਮੰਗਿਆ ਤੇ ਨਾ ਹੀ ਇੱਥੇ ਕੋਈ ਲਾਲਚ ਕਰਕੇ ਕੋਈ ਸਵਾਰਥ ਕਰਕੇ ਆਇਆ ਇਹ ਤੇ ਇੱਕ ਸੇਵਾ ਜਿਹੜੇ ਆਪਾਂ ਬਣਦਾ ਯੋਗਦਾਨ ਸਾਰੇ ਵੀਰ ਆਪੋ ਆਪਣੀ ਥਾਂ ਤੇ ਯੋਗਦਾਨ ਦੇ ਰਹੇ ਹੈ ਅਮਰੀਕ ਦਾ ਵੀ ਧੰਨਵਾਦ ਹੈ ਵੀਰ ਸਾਡੇ ਦਾ ਜਿਹਨੇ ਵਾਲੀਬਾਲ ਪਰਿਵਾਰ ਦਾ ਬਹੁਤ ਸਾਥ ਦਿੱਤਾ ਤੇ ਲਾਈਟਾਂ ਦਾ ਬੜਾ ਵਧੀਆ ਪ੍ਰਬੰਧ ਗਰਾਊਂਡ ਦਾ ਪ੍ਰਬੰਧ ਕਰਤਾ ਭਰਾ ਸਾਡੇ ਨੇ ਤੇ ਸੰਗਤ ਨੇ ਬੜੇ ਵਧੀਆ ਤਰੀਕੇ ਨਾਲ ਜਿਹੜੇ ਬੜੇ ਅਨੁਸ਼ਾਸਨ ਨਾਲ ਪਿਆਰ ਨਾਲ ਸਤਿਕਾਰ ਯਾਰ ਲਾਈਵ ਵਾਲਿਆਂ ਨੂੰ ਇੱਕ ਗੱਲ ਮੰਨੋਗੇ ਲਾਈਵ ਵੇਖਣ ਨੂੰ ਤਾਂ ਮਜ਼ਾ ਆਉਣਾ ਹੀ ਆਉਣਾ ਤੇ ਸਾਨੂੰ ਖੁਦ ਜਿਹੜੇ ਲਾਈਵ ਅਸੀਂ ਕਰ ਰਹੇ ਹਾਂ ਸਾਨੂੰ ਆਪ ਖੁਦ ਸਿਰਾ ਲੱਗੀ ਜਾਂਦਾ ਸਿਰਾ ਪ੍ਰਤਾਪ ਬਾਲਾ ਲਾ ਰਿਹਾ ਹਿੰਮਤ ਪੁਰੀਆ ਗਲਤੀ ਕਰ ਗਿਆ ਲੈ ਵੀ ਪੁਆਇੰਟ ਦੱਸੀਏ ਸਾਰੇ ਵੀਰਾਂ ਨੂੰ ਇੱਕ ਵਾਰੀ ਆਪਾਂ ਕਿੰਨੇ ਕਿੰਨੇ ਨੇ ਕਿੰਨਾ ਹਾਂਜੀ ਦੱਸੋ ਕਿੰਨੇ ਪਿੰਡ ਆਪਣੇ ਕੀ ਨਿਬੜਿਆ ਉਧਰ ਚਾਰ ਤੇ ਇਧਰ
एक नंबर आ सलेम शाह का, चार नंबर वीर कहता भी हिम्मतपुरे की टीम दे है। एक ते चार की टक्कर है जी। गल कहिंदे एक चार की हो गई है, हिम्मतपुरे के चार है, इधर एक है। कहिंदे मैच बहुत फासमा, जिन्हों कहिंदे सिरा दुनिया का, जिन्हों कहिंदे आनंद माणदे हैं। वेखण च लगता भी संघर्ष जिवें लड़दे आई आप मैच सिरा कराई जाने, दसदे हैं भी असी तो आए हैं, इत्थे तो आए गेमां पैंदियां, ये इत्थे पटाके पैंदे, ए गेम चल दल एड होंगी है भाई जी। कहते जमा क्यों इन कहते हैं आउट बाल जी, आउट। ला दो ताड़ी फिर एक बारी, क्या बात है। हां जी हां जी भाई जी, जस्सी सिद्धू कल नू लाई चलूगा जी, कल नू भाई जी। हां जरूर जरूर कल नू भी चलावांगे वड्डे वीर लाइव। आउट बॉल ਜੇਕਰ ਹਿੰਮਤਪੁਰੇ ਦੀ ਟੀਮ ਜਿੱਤਦੀ ਹੈ, ਦਿੱਲੀ ਸਾਡਾ ਵੀਰ ਕਹਿੰਦਾ ਵੀ ਮੋਟੂ ਨੱਥੂ ਵਾਲੀ ਇਹਦਾ ਜਿੱਡਾ ਕੱਟ ਹੈ, ਉਹਦੇ ਕੱਪ ਨਾਲ ਮਾਲੇ ਨੇ ਕਬੱਡੀ ਕੱਪ ਤੇ ਸਨਮਾਨ ਕਰਾਂਗੇ ਆਪਾਂ, ਜਿਹੜਾ ਪ੍ਰਤਾਪ ਦੇ ਮਗਰ ਸਰਦਾਰ ਖੇਡ ਰਿਹਾ ਹਿੰਮਤਪੁਰੇ ਦੀ ਟੀਮ ਦੇ ਲਈ। ਇਹ ਮੋਟੂ ਹੈ ਨੱਥੂ ਵਾਲਾ ਪਿੰਡ ਹੈ, ਮਾਲੇ ਦੇ ਲਾਗੇ ਭਲੂਰ ਦੇ ਲਾਗੇ। ਦਿੱਲੀ ਹੁਣੀ ਭਰਾ ਸਾਡੇ ਕਹਿ ਰਹੇ ਹੈ ਵੀ ਮਾਲੇ ਦੇ ਕਬੱਡੀ ਕੱਪ ਤੇ ਉਹਦੇ ਕੱਪ ਨਾਲ ਸਨਮਾਨ ਕਰਾਂਗੇ, ਜਿੱਡਾ ਕੱਟ ਹੈ ਮੁੰਡੇ ਦਾ। ਜੇਕਰ ਹਿੰਮਤਪੁਰੇ ਦੀ ਟੀਮ ਅੱਜ ਫਾਈਨਲ ਜਿੱਤਦੀ ਹੈ, जे भाई फाइनल मैच वधिया लग रहा है, ताड़ी मार दो और दोवां टीमां लई जोरदार, दोवें टीमां पूरा जोर ला रहीआं ने और मैच जिहड़ा फाइनल खेडा जा रहा है इतिहास दे पन्नियां ते। आ टीमां दा नाम कहिंदे दर्ज हो चुक्या है, हुण इतिहास दे पन्नियां नूं इक सुनहरी परत चाढ़ी जा रही है ते कौण अपना नाम पहले नंबर ते लिखवावेगा उहदी इतिहास बन जाणा, हिस्टरी बन जाणी है। लोकां ने गल करिआ करनी है संघर्ष कर रहे थे ना, तो वालीबाल के मैच हुए सी, तो फलानी टीम पहले नंबर से रही सी, तो गल्लां होणगियां उहदी एंड सलेब शाला इतिहास बन जाना वालीबाल का बड़ा। हिम्मतपुर वाला कहिंदा भी इतिहास तो साडे नां ते दर्ज कराउणा है, अज कहिंदे रेड़े फिरदे आ। आओ चुगे वाला सीमा ट्राई करदा है, तलवंडी का प्रताप है, मोटू दे बड़े मान दिल्ली वर्गे करदे आ, नाल बूटा नैट ते रशपाल ढिलवाला मुंडा है, पर दूजे पासे सलेम शाह भी टीम एक बहुत वड्डे बजट की आप कह लिए भी टीम जी बन के आई है। आओ कोठे वाला महंगिया कप्पा का कहते बेस्ट खिडारी है, पर बोटी वाले पिंड का जज गलती कर गया है, तो पॉइंट असी अपने बल्ली किन्ने हो गए बई, पांच चार, पांच दो चार, पांच नंबर है हिम्मतपुरे के और चार पॉइंट जेड़े सलेम शाह की टीम दे ने, एक पॉइंट की लीड जी हिम्मतपुरे की टीम ने बनाई हुई है। ये फिरे मुक्तियां कंधों के मारदा, आओ पता लग जाना तोले हो धार का, जे कोई टक्कर गया ना भेड़े परिवार का, ते किते भी नहीं जी लगदा,
आ घोड़ी घोड़िया च देख ली भजा के ते घरे पता की लगदा आ घोड़ी घोड़िया च देख ली भजा के ते घरे पता की लगदा एक नंबर दी लीड बनाई है मुंडे कहते हिम्मत पूरे पिंड दे वड्डी हिम्मत करके ते फाइनल तक का सफर तय कर गए ने पांच दे चार दे मैच खेडा जा रहा है लो प्रताप ते दूजे पासे बिंदर है महंगे मुल दे शूटर ने के शूटर भी सोने डिफेंसर कमाल ने चारे पासे चरके है कहते चक्का दे हौलदार ने इतिहास बोलदा वड्डे माला वाली वाल ने चुगे वाला खप्पा आओ थले आउट बाल है मैनू लगता नंबर छेवा जुड़ गया वाह खपया वाह सेमिया अज मुंडा बड़ा वधिया खेड रहा है जिले फरोजपुर का माण बन के आया है ते आ है सेमा चुगे पिंड वाला यह शहीदा की धरती तो आया मुंडा जिले फरोजपुर नू खिताब मिलिया के शहीदों की चिताओं पे लगेंगे हर बरस मेले वतन पे मिटने वालों का यही बाकी निशान होगा आ है मुंडा प्रताप जिले बरनाले का 133 पिंड पैंदे आ जिले बरनाले दे विच लोकी गल्लां करदे आ कि सब तो छोटा जिला बरनाला ते लुधियाणे च 956 तो उपर पिंड है ते 35-40 लख तो उपर आबादी है ते गल्लां हुंदियां वड्डे ते छोटे जिलियां दियां आ तरखान वाली आ मुंडा है श्री मुक्तसर साहब की धरती तो मुंडा आया है आओ सामने हाँ जी हाँ जी हरदीप प्रधान भाई लुप्पो ते नाल दिल्ली साडा वीर कह रहे भी मोटू का सन्मान करांगे आपा जिंदा कप है ओडे ही कप के नाल ओके जी ओके आओ सामने हाँ जी एक पासे फाजेगा वाले है दूजे पासे मुंडे एंड कहते मोगे वाले है कोई बठिंडे का खिलाड़ी खेलता कोई हरियाणे वाला खेल रहा है कोई मुक्तसर वाला खेल रहा है कोई चंडीगढ़ या कोई फिरोजपुरी या कोई बरनाले वाला है वाकई वक्खो वक्ख जिलों के वक्खो वक्ख पिंडां दे खिलाड़ी ने पिंडां च टैलेंट तो बहुत है कि बह के पिंडां दे मुंडे सलाह करदे कहिंदे किद्दां समाज दी रीस करिए उंगलां जदों कट्ठियां करके ते मुठ बन जांदी है सारे कट्ठे हो जांदे ते इन्हां ने सारा हिंदू मुस्लिम सिख ईसाई इस सारे नु इकट्ठा करता इन्हां नु तोड़ू किवें देखो जी मैच दे आनंद वड्डा माला खेड वाली वाल दा जिले बठिंडे दे वड्डे मल्ला च नाम है बल्लो वाला गोपा भी आया साडा वीर है लै वी बल्लो वाला फाइनल खेडा जा रहा है आ वालीवाल परिवार दा एक कहते वड्डा हिस्सा बन के इस संघर्ष च शामिल है साडा वीर बल्लो वाला गोपा इत्थे कहते पक्के डेरे लाई बैठा भरा साडा अज बहुत वड्डा योगदान वड्डा उपराला कीता यारिया रिंकियों दे नाल लुद्र वर्गे वीर है मोढे नाल मोढा जोड़ के खड़े है लाओ सामने मुंडा सलेम शाह दा कंबोज परिवार दा आओ बल्ले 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 नहीं उड़ीसा के जेबां विच भरे तेरे मेड़े अलड़े रब दे हुंदे आ लैणे देणे अलड़े आखदी हुंदी सी वेला वेला जत नूं ओही देख ला टिकाणे गल ला गया चेक कर ली कलौक जाके कंध ते वड्डी सूई ते यारां दा टाइम आ गया आओ चेक कर ली कलौक जाके कंध ते वड्डी सूई ते यारां दा टाइम आ गया मैच फाइनल है कौन जितेगा दुनिया सोचा दे विचारां दे विच है लोग पप्पा ते होके खड़ गए है ते जां फिर मच्छर ने करते है ये ते दुनिया जहड़दी है क्योंकि बाला मोटा सही मच्छर भी मच्छर तो भी डर मोटू का सन्मान करांगे आपां बाले दे कबड्डी कप ते जिड्डा कप है ओडा ही कप देवांगे बहुत बहुत धन्नवाद है वीरां दा आओ सामने बूटा भी कंप्यूटर एंड फिट होया फिरदा बाल ये भी नहीं खांदा
ਤੇ ਬਾਲ ਫਿਰ ਲੱਗਣੀ ਕਿਹੜੇ ਪਾਸੇ ਮੈਨੂੰ ਸਕਦਾ ਵੀ ਬਾਲ ਫਿਰ ਲੱਗਣੀ ਕਿਹੜੇ ਪਾਸੇ ਹੈ ਲੈਣੇ ਵਾਲੀਆ ਵੀ ਮੋੜੀ ਆਉਂਦਾ ਆਹ ਕੋਠੇ ਵਾਲਿਆ ਹੋ ਤਗੜਾ ਦੇਗ ਸਾਹਮਣੇ ਵੀ ਕਿਹੜੇ ਪਾਸੇ ਖੜਾ ਦਾਰਾ ਮਠੱਡਾ ਐਨ ਬਾਲ ਗਿੱਟਿਆ ਚ ਲਾਉਣੀ ਬਣਦੀ ਹੈ ਗੱਲ ਫਿਰ ਜਿਹੜੀ ਉਹ ਟਿਕਾਣੇ ਲੱਗਣੀ ਹੈ ਵੀ ਕਦੇ ਨਾ ਗਰਾਊਂਡ ਚ ਵੱਜਣ ਥਾਪੀਆਂ ਮੇਧਿਆਂ ਚ ਸਿੱਟਣੇ ਜੇ ਚੌਰ ਤੇ ਕੜੀ ਉਹਨਾਂ ਨੂੰ ਆਜ਼ਾਦੀਆਂ ਦਾ ਰੇਟ ਕੀ ਪਤਾ ਉਹ ਜਿਨ੍ਹਾਂ ਨੇ ਸ਼ਰਾਬੇ ਦੀ ਕਿਤਾਬ ਨਹੀਂ ਪੜ੍ਹੀ ਢਿੱਲੇ ਤਾਵੇ ਪੈਰ ਛੱਡਦੇ ਨਿਸ਼ਾਨ ਜਿੱਤਦੇ ਆ ਨਲੂਏ ਦੇ ਚੇਲੇ ਅਫਗਾਨ ਜਿੱਤਦੇ ਤੇ ਤਰੂਆਂ ਦੇ ਨਾਨਕੇ ਲਾਹੌਰ ਨਹੀਂ ਹੁੰਦੇ ਇੱਜਤਾਨਾ ਲਿਮਟਾਂ ਤੇ ਜਾਣ ਚੱਕੀਆਂ ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ ਇੱਜਤਾਨਾ ਲਿਮਟਾਂ ਤੇ ਜਾਣ ਚੱਕੀਆਂ ਅਕਲਾਂ ਨੂੰ ਪੈਂਦੇ ਕਦੇ ਚੋਰ ਨਹੀਂ ਹੁੰਦੇ ਆਓ ਸਾਹਮਣੇ ਬੜੀ ਸਿਆਣਪਣਾ ਟੀਮਾਂ ਖੇਡ ਰਹੀਆਂ ਮੈਚ ਦਾ ਹਾਲੇ ਇੱਕ ਪਾਸਾ ਨਹੀਂ ਰੁਪਿਆ ਨਿਬੜਿਆ ਹਾਲੇ ਤੇ ਸ਼ੁਰੂਆਤ ਹੀ ਹੈ ਮੈਨੂੰ ਲੱਗਦਾ ਵੀ ਕਿਸੇ ਗੱਲ ਦੇ ਨਾਲ ਇਹ ਬਾਲ ਲੱਗਣੀ ਕਿਸੇ ਪਾਸੇ ਡਿਫੈਂਸਰ ਬਾਹਰੋਂ ਪੱਕੇ ਹੋਏ ਫਿਰਦੇ ਆ ਇੱਧਰ ਮੁੰਡਾ ਫਲੇਰ ਸ਼ਾਹ ਵਾਲਾ ਕੋਠੀ ਵਾਲਾ ਭੱਲੇ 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 सलाम करदे सी इत्थे बैठे जेडे साडे किसान वीर बहुत ही महीनिया तो डटे हुए ने सलाम उन्हां भरावां नूं बले सोनिहा लगे पटाके थोड़ा समा बीत गया ते बहुता समा हाले बाकी है क्योंकि टक्कर बराबर भी है हुण बनिया एक सार जोड़िया हुण बनिया ਹੁਣ ਬਣੀਆਂ ਮੇਰੇ ਯਾਰ ਜੋੜੀਆਂ ਹੁਣ ਬਣੀਆਂ ਟੀਮਾਂ ਦੋਵੇਂ ਪੂਰੀਆਂ ਟੌਪ ਦੀਆਂ ਤੇ ਤਗੜੀਆਂ ਟੀਮਾਂ ਪੂਰੇ 11 ਵਜ ਕੇ 54 ਮਿੰਟ ਹੋ ਗਏ ਬਾਈ ਜੀ ਸਲਾਮ ਹੈ ਸਾਡੇ ਭਰਾ ਸੰਘਰਸ਼ ਵੀਰ ਹਜੇ ਵੀ ਇੱਥੇ ਬੈਠੇ ਡਟੇ ਕਿਸਾਨ ਸਾਡੇ ਜਿਹੜੇ ਮੈਚ ਵੇਖ ਰਹੇ ਨੇ ਉਪਰਾਣ ਮੋਟੂ ਦਾ ਸਨਮਾਨ ਵੀ ਪੱਕਾ ਹੈ ਤੇ ਕੋਠੀ ਵਾਲਾ ਕਹਿੰਦਾ ਵੀ ਬੁੱਲੀ ਬਾਲ ਇੱਕ ਹੋਰ ਮੋਟੂ ਤੇ ਲਾ ਜਿਹੜੀ ਆਪਾਂ ਬਿੰਦਰ ਦੀਆਂ ਪੰਜ ਬਾਲਾਂ 1500 ਦੀਆਂ ਨੇ ਪ੍ਰਧਾਨ ਵਰਗੇ ਵੀਰ ਸਾਡੇ ਲੋਕੋ ਵਾਲੇ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਤੁਹਾਨੂੰ ਭਰਾਵਾ ਟੂ ਭਰਾ ਸਾਡਾ ਸਾਡੇ ਪਿੰਡਾਂ ਦਾ ਮਾਣ ਅੱਜ ਤਾਂ ਮੈਨੂੰ ਲੱਗਦਾ ਟਾਈਮ ਉਹਦੇ ਕੰਮ ਗੁੱਡ ਮਾਰਨਿੰਗ ਵਾਲਾ ਹੋਣ ਵਾਲਾ ਹੈ 6 ਮਿੰਟ ਹੀ ਬਾਕੀ ਹੈ 11 ਵਜ ਕੇ 54 55 ਮਿੰਟ ਹੋ ਗਏ ਬਾਹਮਣ ਟੱਲੀਆਂ ਲੈ ਗਏ ਬਾਣੀਏ ਹੱਟ ਲੈ ਗਏ ਦਾਈਆਂ ਨੇ ਮੰਗ ਰਹੇ ਮਰਗਾ ਦੇ ਵੈਣ ਪਾਉਣੇ ਕਵਿਹਾਰ ਮਿੱਟੀ ਦੇ ਬਣਾਉਣੇ ਮੱਟ ਲੈ ਗਏ ਸਭ ਅਮਣ ਤੇ ਚੈਣ ਮੰਗਿਆ ਆ ਠੱਗ ਮਾਰਨਾ ਕਿਸੇ ਦਾ ਹੱਕ ਲੈ ਗਏ ਕੱਲਾ ਪਾਤਾ ਨੂੰ ਗਲਾ ਮਰਾਸੀਆਂ ਦਾ ਮੁਸਲਮਾਨ ਸ਼ਾਇਰੀਆਂ ਖੱਟ ਲੈ ਗਏ ਆਹ ਲੱਕੀ ਸ਼ਾਹ ਜੋ ਪਤੀਆਂ ਕਈਆਂ ਰੰਬੀਆਂ ਦਾਤੀਆਂ ਕੁਝ ਮਜ਼ਬੀ ਲੈ ਗਏ ਤੇ ਕੁਝ ਜੱਟ ਲੈ ਗਏ ਇਹ ਕੁਝ ਆ ਗਿਆ ਸਾਡੇ ਹਿੱਸੇ ਪਰ ਉਹਨੇ ਤੇ ਇੱਕ ਨਿਸ਼ਾਨ ਬਣਾਇਆ ਸੀਗਾ ਇਹ ਜਾਤਾਂ ਪਾਤਾਂ ਦੇ ਆਪਾਂ ਆ ਬਣਾ ਕੇ ਬਹਿ ਗਏ ਹੈ ਪਰ ਹੁਣ ਭੁੱਲਣੀਆਂ ਪੈਣਗੀਆਂ ਇਨਸਾਨੀਅਤ ਤੇ ਆਉਣਾ ਪੈਣਾ ਜਿਹੜਾ ਜੰਗ ਜਿੱਤਣੀ ਹੈ ਇਨਸਾਨ ਬਣ ਕੇ ਜਿੱਤੀ ਜਾਣੀ ਹੈ ਇਹ ਜਾਤਾਂ ਪਾਤਾਂ ਦੇ ਮਸਲੇ ਇੱਕ ਪਾਸੇ ਕਰਕੇ ਲੜਨਾ ਪੈਣਾ ਲਓ ਸਾਹਮਣੇ ਫੇਰ ਦੇ ਮੈਦਾਨ ਦੇ ਵਿੱਚ ਮੁੰਡਾ ਕਹਿੰਦੇ ਸੁਲੇਸ਼ ਵਾਲਾ ਟਰਾਈ ਕਰਦਾ ਪ੍ਰਤਾਪ ਨੇ ਕਹਿੰਦੇ ਤਰਖਾਣ ਵਾਲੀਆ ਮੁੰਨਾ ਟੇਡਾ ਕਰ ਦਿੱਤਾ ਕੋਠੇ ਦੀਆਂ ਪੰਜ ਬਾਲਾਂ 1500 ਦੀਆਂ ਆਓ ਤਲਵੰਡੀ ਵਾਲਾ ਭੁੱਲੇ ਬੱਲੇ ਮੁੰਡਿਆ ਨਹੀਂ ਉੜੀਸਾ ਇੱਕ ਤਲਵੰਡੀ ਭਾਈ ਇੱਕ ਤਲਵੰਡੀ ਸਾਬੋ ਇੱਕ ਤਲਵੰਡੀ ਚੌਧਰੀਆਂ ਇੱਕ ਤਲਵੰਡੀ ਜੱਲੇ ਹਾਂ ਇੱਕ ਤਲਵੰਡੀ ਮਕੇੜੀਆਂ ਪਰ ਇਹ ਤਲਵੰਡੀ ਮੱਝੂ ਕੇ ਵਾਲਾ ਪ੍ਰਤਾਪ ਹੈ ਇਹ ਭਦੌੜ ਦੇ ਲਾਗੇ ਕਰਕੇ ਆਇਆ ਵੀ ਵੋਟਾਂ ਵਿੱਚ ਖੜ ਗਿਆ ਸਦੀਕ ਬੱਲੀਏ ਤੇ ਚੱਲ ਨੀ ਭਦੌੜ ਵੋਟਾਂ ਪੌੜ ਚੱਲੀਏ ਇਹ ਭਦੌੜ ਦੇ ਵੀਰਾਂ ਮੁੰਡਾ
लाओ सामने बल्ले बल्ले करवा रहा है खेड के मैदान लवी दस लीडर की कहना मार दो भाई ताड़ी फिर जे चंगा लगता मैच किसान मजदूर एकता जिंदाबाद किसान मजदूर एकता जिंदाबाद पंजाब और हरियाणा भाईचारा जिंदाबाद भाई पॉइंट छे सत जी छे सत सिक्स सैवन वेरी गुड मॉर्निंग जी वेरी गुड मॉर्निंग सारे भरावां नूं आपां एम वी दसगे हाजी भाई जी गुड मॉर्निंग दा वेला नहीं चलो तुसी गुड मॉर्निंग कहता ते हाजी 11 बज के साडे कोले पूरे 59 मिंट होए 12 बजे च हाजी पूरा टाइम बाकी है मार दो ताड़ी पूरे 12 बज गए ਸਿਮਰ ਵਾਲੇ ਦੀ ਟੀਮ
खेडी सी पहला मैच, बेशक मुंडे लूज कर गए, बड़ी दूरों चल के आए जिले फरीदकोट के विचों। और एक सोच देखो खिलाड़ियों की, टीम की सोच देखो, वीर साढ़े आए आ कहते भी असी ना जिहड़ा जल पानी दी पेटियां एंट्री असी मिलना नहीं करा सके, असी सेवा करके वीर कहते आए थे। पर फिर वीर ने आखा चलो कोई गल नहीं, तुसीं आए हो भाई खेडो। 1500 रुपया वीर साढ़े दे के गए भी साड़ी नहीं बनती जी सेवा ना, वह टूरनामेंट चा दौ। एक यार ताड़ी मार दो सिमरे वाले के खिलाड़ियों के नाम से जोरदार। बड़ी मेहनत की इस टूरनामेंट के लिए और वालीवाल परिवार का एक वड्डा हिस्सा बन के इस धरती से सेवा कर रहा है। 3000 रुपया गोपा बल्लो साडा वीर उहदे वल्लों सेवा, कताड़ी मार दो गोपे भरा दे लई 3000 रुपया सेवा आई है टूरनामेंट के लिए। विशेष सारे वीरां दा नौ नंबर किन्ने किन्ने ने? 9-7 9 नंबर आ सलीम शाह दे ते 7 नंबर आ जिहड़े हिम्मतपुरे की टीम दे ने, 9-7 की टक्कर चल रही है। 10वां नंबर हुण कौन जोड़दा दुनिया तक रही है। 4 चफेरे वालीवाल दे दीवाने बैठे है, 4 चफेरे संघर्षी योधे बैठे है, 4 चफेरे किसानी नूं बचाउण दे लई साडे हक्कां खातर लड़न वाले योधे बैठे है। ते मैच कहिंदे फाइनल खेडा जा रहा है। खेड दे मैदान दे विच वक्खो वक्ख पिंडां शहरां दे वक्खो वक्ख कस्बिआं दे मुंडे जिहड़े खेड रहे ना ग्राउंडा दे अंदर, ते वड्डी सेवा भरा साडे जिहड़े सत समुंदर पार बैठे आ ना NRI भरावां ने आपां नूं बहुत वड्डी सहायता कीती है। मैं बेनती करदा सारी संगत नूं यार एक बारी जोरदार ताली मारो NRI वीरां दे लई जे उहनां ना अपना साथ दिंदे। बहुत बहुत दिलों धन्नवाद, सानू सपोर्ट करदे है बाहर बैठे वीर NRI वीर परदेसी वीरां दा जिहड़े साडा साथ दे रहे ना योधियां दे नाल खड़े है किसानी नूं बचाउण दे लई। आओ सामने फाइनल दी टक्कर चल रही है, टीमां जूझ रहियां ने, दुनिया तक रही है नजारा। मीडियम कहते वालीवाल ने टॉप के मैच खेडे गए अज इस धरती से, तो दुनिया ने कहते याद रखना। आओ सामने गलां बातें लग रही ने टिकाने खेड के मैदान के लवी सलेम शाह वाले लोगों ने कहना है कि बोलन वाला कहता सी सलेम शाह सब तो तगड़ा चलते टाइम च, पर हिम्मत कुड़िए ने हिलन नहीं दिता। वो लोगों ने बाद च गल कर झूठ ही बोली गया, हिम्मतपुरी ने हिलन नहीं दिता। जिहड़ा चलदे समय का सब तो महंगा मल है आह टोल फाइटर लाओ सामने गोपीवाल की धरती का जज कहते ट्राई करदा खेड के मैदान के बनाई हुई है खेड के मैदान आह कोठे वाला बिंदर कर आउट बाल 8 हिम्मतपुरे दे ते 9 इधरली संगत दे जिहड़ी खेड रही है। सर्वचेंज
सिरा इनू कहते सिरा गेम इनू पता लगता दुध का दुध ते पानी का पानी इत्थे आके पता लगता कि गेमां की हुंदियां है ये जिन्ना टाइम आए डटदे ना ते मोदी नू पता लग जे भी ये तां धरने ते भी आए डटनगे सर बच्चे है जी ਵਿਖਾਉਣੇ ਆ ਮੋਦੀ ਨੂੰ ਗੇਮਾਂ ਐਂ ਖੇਡੀ ਦੀਆਂ ਹੁੰਦੀਆਂ ਤੂੰ ਸਿਆਸਤ ਲਈ ਖੇਡਦਾ ਸੀ ਐਂ ਖੇਡਾਂਗੇ मार दिया करो ताड़ी आपी ਸ
ਸਾਈਡ ਚੇਂਜ ਲਓ ਜੀ ਕਹਿੰਦੇ ਸਿਰਾ ਮੈਚ ਆ ਜਿਹੜਾ ਜਮਾਂ ਆਨੰਦ ਆ ਗਿਆ ਦੁਨੀਆ ਨੂੰ ਜਮਾਂ ਪੂਰਾ ਕਹਿੰਦੇ ਖਿਡਾਰੀ ਕਹਿੰਦੇ ਹਜੇ ਵੀ ਪੂਰੇ ਕਾਇਮ ਹੈ ਧਾਨਾ ਉਹ ਗੇਮਾਂ ਯਾਰ ਹਨਾ ਇੱਕ ਵੀ ਘੰਟਾ ਘੰਟਾ ਬੰਦਾ ਖੜਦਾ ਸਾਹ ਚੜ੍ਹ ਜਾਂਦਾ ਯਾਰ ਬੰਦੇ ਦਾ ਹਨਾ ਅਤੇ ਧੰਨਵਾਦ ਕਰਦਾ ਮੈਂ ਵੀਰਾਂ ਦਾ ਇਹਨਾਂ ਦਾ ਯਾਰ ਬਾਬੇ ਨਾਨਕ ਦੀ ਕਿਰਪਾ ਅੱਠ ਦਸ ਚੱਲ ਕੋਈ ਨੀ ਕਿਸਾਨੀ ਸੀ ਘਰ ਚ ਕਈ ਵਾਰੀ ਉਹ ਗੱਲ ਤਾਂ ਸੱਚੀ ਦੱਸੀ ਆ ਕਿਉਂ ਟੈਨਸ਼ਨ ਲੈਂਦੇ ਆ ਜੇ ਫੌਲ ਆ ਤਾਂ ਫੌਲ ਹੀ ਦੇਵਾਂਗੇ ਜੇ ਸਹੀ ਹੈ ਤਾਂ ਸਹੀ ਕਹਾਂਗੇ ਹੋ ਗਏ ਦਸ ਹੀ ਚ ਦਸ ਈਚ ਹਾਂ
ਕੋਈ ਨਹੀਂ ਵੀਰੇ ਮੈਚ ਦੇਖੋ ਕੋਈ ਚੱਕਰ ਨਹੀਂ ਜਦੋਂ ਜਿੱਤ ਗਏ ਤੇ ਉਦੋਂ ਆਪਾਂ ਨਾਲ ਦੀ ਨਾਲ ਦੱਸ ਦਾਂਗੇ ਵੀ ਆਹ ਟੀਮ ਦੇ ਵਿੱਚ ਕਿਹੜਾ ਬੰਦਾ ਸੀ ਤੇ ਪਰਲੀ ਟੀਮ ਦੇ ਵਿੱਚ ਕਿਹੜਾ ਸੀ। ਹੈਲੋ ਬਾਈ, ਕੱਲ ਦੇ ਤੁਸੀਂ ਬੈਠੇ ਹੋ, ਕੱਲ ਦੇ ਖੇਡੀ ਜਾਂਦੇ, ਦੂਜਾ ਦਿਨ ਚੜ ਗਿਆ, ਹੁਣ ਠੰਡੇ ਜੇ ਨਾ ਪਾਓ, ਮੈਚ ਲਾਸਟ ਹੈ, ਤਾੜੀ ਤੂੜੀ ਮਾਰ ਦਿਓ ਇੱਕ ਵਾਰੀ ਯਾਰ ਮੁੰਡਿਆਂ ਲਈ ਜ਼ੋਰਦਾਰ ਮੇਰੇ ਭਰਾ, ਸਾਰੀ ਸੰਗਤ ਦਾ। ਕੱਲ ਦੇ ਤੁਸੀਂ ਵੀ ਮੈਚ ਦੇਖੀ ਜਾਂਦੇ, ਕੱਲ ਦੇ ਖੇਡੀ ਜਾਂਦੇ, ਆਪਾਂ ਸਾਰੇ ਇੱਥੇ ਇਕੱਤਰ ਹਾਂ। ਕੱਲ ਦੇ ਦੂਜਾ ਦਿਨ ਚੜ ਗਿਆ, 12:00 ਤੇ 20 ਮਿੰਟ ਹੋ ਗਏ ਨੇ, ਮੈਚ ਫਾਈਨਲ ਹੈ। ਇਹ ਵਾਲੀਬਾਲ ਦਾ ਕੰਮ ਬਈ ਜਗਰਾਤੇ ਵਾਲਾ ਹੀ ਆ, ਸਾਰੀ ਰਾਤ ਮਿੱਤਰਾਂ ਦੀ ਹੁੰਦੀ ਹੈ। ਆਓ ਸਾਹਮਣੇ, ਵਾਹ ਮੁੰਡਿਆ, 2100 ਰੁਪਇਆ ਰਾਮੇ ਸਰਪੰਚ ਬਣੀਓ, 6600 ਰੁਪਇਆ ਸਾਡਾ ਬਾਈ ਆ ਮਨਦੀਪ ਰੋਡੇ, 1000 ਰੁਪਇਆ ਝੱਖੜ ਵਾਲੀਏ ਭਰਾ ਸਾਡੇ ਉਹਨਾਂ ਬੰਨੀਓ, 2100 ਜਗਪਾਲ ਬਾਈ ਬੰਨੀਓ, ਔਰ ਗੁਰਪ੍ਰੀਤ ਸਾਫੂ ਵਾਲੀਏ ਬੰਨੀਓ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਵੀਰਾਂ ਦੇ ਲਈ ਜਿਹੜੀਆਂ ਟੀਮਾਂ ਖੇਡ ਰਹੀਆਂ, ਖਿਡਾਰੀਆਂ ਦੇ ਲਈ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਹੋਣਗੇ। ਲੈ ਵੀ ਪੁਆਇੰਟ ਦੱਸ ਇੱਕ ਵਾਰੀ, ਵਾਂਦਰ ਵਾਲਿਆ ਕਿੰਨੇ ਕਿੰਨੇ ਨੰਬਰ ਆ ਬਾਈ? 10 ਈਚ ਬਾਈ। ਵਾਹ ਜੀ ਵਾਹ ਬਾਈ, 10-10 ਨੰਬਰ ਆ ਵੀਰੇ ਦੋਵਾਂ ਟੀਮਾਂ ਦੇ। ਤਾੜੀ ਮਾਰ ਦੋ ਯਾਰ ਇੱਕ ਵਾਰੀ, 10-10 ਦੀ ਬਰਾਬਰੀ ਤੇ ਬਹੁਤ ਜ਼ੋਰ ਲੱਗ ਰਿਹਾ ਮੁੰਡਿਆਂ ਦਾ, ਫਾਈਨਲ ਮੈਚ ਆ ਮੇਰੇ ਵੀਰ। ਇਸ ਤੋਂ ਬਾਅਦ ਫਿਰ ਪਤਾ ਨੀ ਕਦੋਂ ਹੋਣਗੇ ਮਿੱਤਰੋ ਮੇਲੇ ਤੇ ਗੱਲਾਂ ਲੱਗਣਗੀਆਂ ਟਿਕਾਣੇ। ਇਹ ਤੇ ਅੱਜ ਦਾ ਮੇਲਾ ਮੈਚ ਲਾਸਟ ਹੈ, 10-10 ਦੀ ਬਰਾਬਰੀ ਹੈ। ਇੱਕ ਵੱਡੀ ਟੀਮ ਹੈ ਸਲੀਮ ਸ਼ਾਹ ਦੀ, ਪਰ ਹਿੰਮਤ ਕੁੜੀਆਂ ਨੇ ਬੰਨ ਕੇ ਖਿਲਾਰਦੇ ਹੈ, ਬੜਾ ਤਜਰਬਾ ਤਲਵੰਡੀ ਦੇ ਪ੍ਰਤਾਪ ਦਾ, ਸੇਮੇ ਦੀ ਖੇਡ, ਬੜੀ ਤਿਆਰੀ ਖੇਡ ਆ ਮੁੰਡੇ ਦੀ। ਲਓ ਸਾਹਮਣੇ ਹਿੰਮਤਪੁਰੀ ਰਾਜੂ ਨੇ ਅੱਜ ਕਹਿੰਦੇ ਧੰਨ ਧੰਨ ਕਰਾ ਛੱਡੀ ਹੈ, ਬਿਲਕੁਲ ਬਰਾਬਰੀ ਦੇ ਮੈਚ ਹਰ ਪੇ ਫਤਿਹਗੜ੍ਹ ਉੱਧਰ ਫਤਿਹਗੜ੍ਹੀਆ ਬਬਲੂ ਸਾਡਾ, ਫਿਰ ਵਾਲੀਬਾਲ ਦਾ ਬਹੁਤ ਵਧੀਆ ਖਿਡਾਰੀ ਹੈ ਭਰਾ ਸਾਡਾ, ਬੋਦੀ ਵਾਲੀਏ ਜੱਜ ਦੀਆਂ 5 ਬਾਲਾਂ ਦਾ 2100 ਦਿੱਤਾ ਜਾਵੇਗਾ। ਬਬਲੂ ਫਤਿਹਗੜ੍ਹੀਆ ਭਰਾ ਸਾਡਾ ਕਹਿ ਰਿਹਾ ਬੋਦੀ ਵਾਲੇ ਦਾ ਜੱਜ, ਜੇਕਰ 5 ਬਾਲਾਂ ਕ੍ਰੋਸ ਕਰ ਰਿਹਾ ਜਿਹੜਾ ਸਿੱਧੂ ਨਾਲ ਸਾਈਡ ਤੇ ਖੇਡ ਰਿਹਾ ਮੁੰਡਾ, 2100 ਦਿੱਤਾ ਜਾਵੇਗਾ। ਮੈਚ ਬਿਲਕੁਲ ਬਰਾਬਰੀ ਤੇ ਹੈ, ਬੜੇ ਪਿਆਰ ਨਾਲ ਬੜੇ ਸਤਿਕਾਰ ਨਾਲ ਸੰਗਤ ਨੇ ਮੈਚ ਦੇਖੇ ਨੇ, ਸਾਡਾ ਸਾਰਾ ਵਾਲੀਬਾਲ ਪਰਿਵਾਰ, ਸਾਰੇ ਕਿਸਾਨੀ ਸੰਘਰਸ਼ 'ਚ ਜਿਹੜੇ ਯੋਧੇ ਡਟੇ ਹੋਏ ਆ ਉਹਨਾਂ ਨੂੰ ਲੱਖ ਲੱਖ ਸਲਾਮ ਔਰ ਸਜਦੇ ਕਰਦਾ ਜੀ। ਜਿੰਨੇ ਵੀ ਭਰਾ ਤੁਸੀਂ ਚਾਰ ਤੇ ਚਫੇਰੇ ਹੋ, ਤੁਹਾਡਾ ਦੇਣਾ ਅਸੀਂ ਨਹੀਂ ਦੇ ਸਕਦੇ, ਕਿਉਂਕਿ ਤੁਸੀਂ ਹੱਕਾਂ ਖਾਤਰ ਜੂਝ ਰਹੇ ਹੋ, ਲੜ ਰਹੇ ਹੋ, ਔਰ ਬਹੁਤ ਵੱਡਾ ਧੰਨਵਾਦ ਹੈ ਤੁਹਾਡਾ। ਜਿੰਨੇ ਵੀ ਪਿਆਰੇ ਵੀਰ ਨੇ ਚਾਰ ਤੇ ਚਫੇਰੇ, ਅਸੀਂ ਤੁਹਾਡੇ ਰੇੜੀ ਰਵਾਂਗੇ ਹਮੇਸ਼ਾ। ਆਹ ਲਾਸਟ ਜਿਹਾ ਮੈਚ ਹੈ, ਔਰ ਇਸ ਤੋਂ ਬਾਅਦ ਫਿਰ ਆਪਾਂ ਅਲਵਿਦਾ ਲੈਣੀ ਹੈ ਸਾਰਿਆਂ ਭਰਾਵਾਂ ਤੋਂ। ਇਹ ਪਹਿਲਾ ਮੇਲਾ ਖੇਡੇ ਮੁੰਡੇ ਵਾਲੀਬਾਲ ਦਾ, ਗੋਪਾ ਬੱਲੋ ਸਾਡਾ ਵੀਰ ਵਧਾਈ ਦਾ ਪਾਤਰ ਹੈ, ਮੁਬਾਰਕਬਾਦ ਦਾ ਹੱਕਦਾਰ ਹੈ, ਜਿੰਨੀ ਵੀ ਟੀਮ ਹੈ ਨਾਲ, ਲੁੱਟਰ ਵਰਗੇ, ਰਿੰਕੇ ਵਰਗੇ ਵੀਰ ਸਾਡੇ ਬੜਾ ਸਾਥ ਦੇ ਰਹੇ ਆ। ਗੋਪਾ ਡਟਿਆ ਹੋਇਆ ਖੇਡ ਵਾਲੀਬਾਲ ਬੰਨੀਓ, ਸਾਰੇ ਭਰਾ ਸਾਡੇ ਜਿਹੜੇ ਮੁਬਾਰਕਬਾਦ ਦੇ ਹੱਕਦਾਰ ਨੇ। ਅੱਜ ਦਾ ਮੇਲਾ ਦਾ ਸਫਲਤਾ ਦੇ ਵੱਲ ਵਧਦਾ ਜਾ ਰਿਹਾ ਹੈ, ਗੱਲਾਂ ਲੱਗ ਗਈਆਂ ਨੇ ਟਿਕਾਣੇ। ਮੈਚ ਸਿਰੇ ਦਾ, ਫਾਈਨਲ ਦੀ ਟੱਕਰ ਚੱਲ ਰਹੀ ਹੈ, ਸਮਾਂ ਕਹਿੰਦੇ ਹੌਲੀ ਹੌਲੀ ਬੀਤਦਾ ਜਾ ਰਿਹਾ ਹੈ। ਵੀ ਕੱਟ ਕਬੂਤਰ ਬਿਨ ਖੰਭੋ, ਬਾਲੀ ਦੇ ਰੁੜਦੇ ਨਾ, ਉਮਰ ਵਕਤ ਤੇ ਪਾਣੀ, ਇਹ ਕਦੇ ਪਛਾਣ ਨੂੰ ਮੁੜਦੇ ਨਾ। ਆਓ ਸਾਮੇ ਨੇ ਨੰਬਰ ਜੋੜ ਦਿੱਤਾ, ਨਿੱਕੀ ਉਮਰ 'ਚ ਬਹੁਤ ਵੱਡਾ ਨਾਮ ਕਮਾਇਆ ਹੈ। ਐਲੀ ਮਾਜੜ ਦਾ ਪਿੰਡ ਆ ਰਾਮਪੁਰ, ਜਿੱਥੋਂ ਇਹ ਮੁੰਡੇ ਨੇ LED ਜਿੱਤ ਗਏ ਤੇ ਧੰਨ ਧੰਨ ਕਰਵਾਈ ਹੈ, ਦੁਨੀਆਂ ਨੂੰ ਪਤਾ ਲੱਗਿਆ ਵੀ ਸਾਮਾ ਕੋਈ ਆ ਗਿਆ ਮੁੰਡਾ ਵਾਲੀਬਾਲ ਦੇ ਵਿੱਚ, ਬੜੀ ਮਿਹਨਤ ਕੀਤੀ ਹੋਣੀ ਹੈ ਮੁੰਡੇ ਨੇ, ਸਫਲਤਾ ਤੇ ਦਿਸ ਜਾਂਦੀ ਹੈ, ਪਰ ਉਹਦੇ ਕਹਿੰਦੇ ਪੈਰਾਂ ਦੇ ਛਾਲੇ ਉਹ ਆਪ ਹੀ ਜਾਣਦਾ ਮੁੰਡਾ। ਆਓ ਸਾਹਮਣੇ ਹਿੰਮਤਪੁਰ ਵਾਲਾ ਰਾਜੂ ਕਰਦਾ ਟਰਾਈ ਕਿ ਜਦੋਂ ਛਾਤੀ ਵਿੱਚ ਵੱਜ ਜਾਣ, ਆਓ ਨਸ਼ਿਆਂ ਦੇ ਤੀਰ ਤੇ ਸਟੀਲ ਦੇ ਗਲਾਸ ਵਾਂਗੂ, ਫਿਰ ਖੜ ਕੇ ਸਰੀਰ ਪੈਂਦਾ ਨਸ਼ਿਆਂ 'ਚ, ਉਹੀ ਜਿਹਨੂੰ ਅਕਲਾਂ ਵੀ ਘਾਟ, ਆ ਜਦ ਮਿਲਦਾ ਨਹੀਂ ਨਸ਼ਾ ਤੇ ਪੈਂਦਾ ਝੋਟਿਆਂ ਨੂੰ ਗਾਟ। ਇਹ ਤਾਂ ਸਾਰਿਆਂ ਨੂੰ ਪਤਾ ਕਿ ਨਸ਼ਾ ਗਾਲਦਾ ਸਰੀਰ, ਐਵੇਂ ਫੁਕਰ ਪੁਣੇ 'ਚ ਲੱਗ ਜਾਂਦੀ ਆ ਮੰਡੀਰ, ਖੋਸੇ ਕੋਟਲੇ ਵਾਲਾ ਤੇ ਗੱਲਾਂ ਸੱਚੀਆਂ ਸੁਣਾਉਂਦਾ, ਸਾਂਭਲੋ ਸਰੀਰ ਸਾਂਭਿਆ ਹੀ ਕੰਮ ਆਉਂਦਾ, ਸਾਂਭਲੋ ਸਰੀਰ ਸਾਂਭਿਆ ਹੀ ਕੰਮ ਆਉਂਦਾ। ਇਹਨਾਂ ਮੁੰਡਿਆਂ ਨੇ ਮਿਹਨਤਾਂ ਕੀਤੀਆਂ ਨੇ ਤੇ ਦੇਖੋ ਕਿੰਨੀ ਲੰਮੀ ਪਾਰੀ ਖੇਡ ਰਹੇ ਆ, ਬੜਾ ਸਟੈਮਿਨਾ ਚਾਹੀਦਾ, ਬੜਾ ਦਿਮਾਗ ਚਾਹੀਦਾ, ਆ ਗੇਮ ਨੂੰ ਖੇਡਣ ਦੇ ਲਈ ਸਬਰ ਬੜਾ, ਪੇਸ਼ੈਂਸ ਬੜਾ ਚਾਹੀਦਾ ਆ ਮੈਚਾਂ ਨੂੰ ਜਿੱਤਣ ਦੇ ਲਈ। ਮੈਂ ਵੀ ਵਾਂਦਰ ਵਾਲਿਆ ਦੱਸ ਸਾਰੀ ਸੰਗਤ ਨੂੰ ਵੀ ਪੁਆਇੰਟ ਕਿੰਨੇ ਕਿੰਨੇ ਨੇ।
12 10 ਹਾਂਜੀ 12 ਨੰਬਰ ਆ ਸਲੀਮ ਸ਼ਾਹ ਦੇ ਤੇ 10 ਨੰਬਰ ਆ ਹਿੰਮਤ ਪੁਰੇ ਦੀ ਟੀਮ ਦੇ 10 ਤੇ 12 ਦੀ ਟੱਕਰ ਹੈ ਉਹ ਮਾਰ ਦਿਓ ਤਾੜੀਆਂ ਜਿਵੇਂ ਪਿੰਡਾਂ 'ਚ ਮਾਰਦੇ ਹੁੰਦੇ ਐ ਨੰਬਰ ਆਉਣੇ ਆ ਬਈ ਪੱਟੀਆਂ ਟੁੱਟ ਗਈ ਡਿਫੈਂਸਰ ਬਾਹਲੇ ਪੱਕੇ ਆ ਤੁਹਾਡੀ ਟੀਮਾਂ ਦੇ ਬਾਹਰ ਨਹੀਂ ਕੋਈ ਲੱਗਣ ਦਿੰਦਾ ਜਾਂ ਤੇ ਪੱਟੀਆਂ ਟੁੱਟਣਗੀਆਂ ਜਾਂ ਗਲਤੀਆਂ ਹੋ ਸਕਦੀਆਂ ਪਰ ਡਿਫੈਂਸਰ ਇੱਕ ਗੱਲ ਹੈ ਜਦੋਂ ਅਟੈਕਰ ਨੰਬਰ ਜੋੜਦਾ ਨਾ ਫਾੜ ਫੜਨ ਦੀ ਤਾਲੀ ਬੜੀ ਵੱਜਦੀ ਹੈ ਪਰ ਜਿਹੜੇ ਚਾਰ ਯਾਰ ਦੋ ਟੀਮਾਂ ਦੇ ਚਾਰ ਡਿਫੈਂਸਰ ਖੜੇ ਉਹਨਾਂ ਦਾ ਦੱਸੋ ਕਸੂਰ ਕੀ ਹੈ ਇਹ ਤੜਕੇ ਦੇ ਕੋਟੀ ਖਾਈ ਜਾਂਦੇ ਵਿਚਾਰੇ ਇੱਕ ਤਾਲੀ ਮਾਰੋ ਯਾਰ ਚਾਰੇ ਡਿਫੈਂਸਰਾਂ ਦੇ ਲਈ ਇੱਧਰ ਮੋਟੂ ਵਰਗੇ ਹੈ ਉੱਧਰ ਫੌਜੀ ਹੁੰਦੀ ਹੈ ਜੇ ਡਿਫੈਂਸਰ ਡਿਫੈਂਸ ਨਾ ਕਰਨ ਤੇ ਵਾਲੀਬਾਲ ਗੇਮ ਨਹੀਂ ਚੱਲਣੀ ਕਿਉਂਕਿ ਲੱਗੀ ਬਾਲ ਜਿਹੜਾ ਮੋੜਦਾ ਨਾ ਤੇ ਫਿਰ ਬਾਲ ਲੱਗਦੀ ਨਜ਼ਾਰਾ ਉਹਦਾ ਵੱਧ ਹੋ ਗਿਆ ਜਿਵੇਂ ਆਹ ਮੋਟੂ ਨੇ ਬਾਲ ਮੋੜੀ ਹੈ ਆਹ ਕਹਿੰਦੇ ਗੱਲਾਂ ਬਾਤਾਂ ਡਿਫੈਂਸਰ ਟਿਕਾਣੇ ਲਾ ਰਹੇ ਆ ਮੁੰਡੇ ਅਟੈਕਰ ਵੀ ਬਹੁਤ ਤਗੜੇ ਆ ਕੋਈ ਸ਼ੱਕ ਨਹੀਂ ਪਰ ਡਿਫੈਂਸਰ ਉਹਨਾਂ ਤੋਂ ਵੀ ਤਗੜੇ ਆ ਜਿਹੜੇ ਧਰਤੀ 'ਚ ਬਾਲਾਂ ਪੱਟ ਪੱਟ ਕੇ ਮੋੜੀ ਆਉਂਦੇ ਆ ਦੋਵੇਂ ਟੀਮਾਂ ਦਾ ਜ਼ੋਰ ਲੱਗ ਰਿਹਾ ਲੰਬੇ ਸਮੇਂ ਤੋਂ ਮੈਚ ਖੇਡਿਆ ਜਾ ਰਿਹਾ ਹੈ ਵੀ ਹਾਲੇ ਫੈਸਲਾ ਨਹੀਂ ਹੋਇਆ ਫੈਸਲੇ ਅਧੂਰੇ ਜਿੱਤ ਦੇ ਨਾ ਰਹਿਣਗੇ ਇਹ ਫਾਈਨਲ ਮੈਚ ਹੈ ਮਿੱਤਰੋ ਪਟਾਕੇ ਪੂਰੇ ਪੈਣਗੇ ਕਦੇ ਮਾਰਦੇ ਨਹੀਂ ਡਾਂਗੋ ਗਡੋਏ ਆ ਮਲਹੱਤ ਬਈ ਨਿੱਤਰ ਨੂੰ ਨਾਗਾ ਚੋ ਫੜਪੇ ਸੱਤ ਬਈ ਲੰਗੇ ਵਾਲੇ ਵਾਲਾ ਜੋਧਾ ਸੱਚ ਕਹਿ ਗਿਆ ਆਹ ਦੇਖਾਂਗੇ ਕੱਪ ਜਿੱਤ ਕੌਣ ਲੈ ਗਿਆ ਭੰਗੜਾ ਬੁਆਏ ਗਲਤੀ ਕਰ ਬੈਠਾ ਪਿਛਲਾ ਮੈਚ ਜਿੱਤਿਆ ਤੇ ਭੰਗੜਾ ਪਾਇਆ ਮੁੰਡੇ ਨੇ ਇਹਦਾ ਭੰਗੜਾ ਬੜਾ ਪ੍ਰਸਿੱਧ ਹੈ ਇਹ ਆ ਨੱਥੂ ਵਾਲੇ ਗਰਭੀ ਪਿੰਡ ਆ ਇਹ ਆ ਮੋਟੂ ਮੇਰੇ ਮਿੱਤਰੋ ਇੱਕ ਸਾਲ ਕਹਿੰਦੇ ਰੱਟੇ ਖੇੜੇ ਦੇ ਕੱਪ ਤੇ ਵਾਸ਼ਿੰਗ ਮਸ਼ੀਨ ਨਾਲ ਮਾਣ ਮਿਲੇ ਆ ਪਰ ਡੀਸੀ ਰਾਮ ਸਰਵਾਲਾ ਹਿੰਮਤਪੁਰੇ ਦੇ ਔਰ ਚਾਰ ਪੁਆਇੰਟਾਂ ਦੀ ਲੀਡ ਆ ਨਾ ਜਿਹੜੀ ਉਹ ਸਲੀਮ ਸ਼ਾਹ ਦੀ ਟੀਮ ਨੇ ਹਾਸਲ ਕਰ ਲਈ ਹੈ ਪਰ ਹਾਲੇ ਕੁਝ ਵੀ ਹੋ ਸਕਦਾ ਲਾਓ ਫਾਊਲ ਦੀ ਮੰਗ ਕੀਤੀ ਹੈ ਤੇ ਰੈਫਰੀ ਨੇ ਸਵੀਕਾਰ ਕੀਤਾ ਉਸ ਮੰਗ ਨੂੰ 11 ਤੋਂ 14 ਹੋ ਗਏ ਨੇ 11 ਨੰਬਰ ਹੈ ਹਿੰਮਤਪੁਰੇ ਦੇ ਕਾਕਾ ਸੋਚ ਅੰਦਾਜ਼ੇ ਲਾਉਂਦਾ ਵੀ ਵਾਕਈ ਉਹ ਹੋ ਗਿਆ ਜਿਹਨੂੰ ਅੱਜ ਕੱਲ੍ਹ ਦੇ ਮੁੰਡੇ ਸਿਰਾ ਆਖਦੇ ਆ ਜਿਹੜੇ ਵੀਰ ਹੁਣ ਤੱਕ ਬੈਠੇ ਆ ਉਹਨਾਂ ਦਾ ਸਮਾਂ ਨਹੀਂ ਬਰਬਾਦ ਹੋਇਆ
ਉਹਨਾਂ ਨੂੰ ਵਾਲੀਵਾਲ ਦਾ ਪਤਾ ਲੱਗ ਗਿਆ ਵੀ ਆਏ ਵੀ ਮੈਚ ਲੱਗਦੇ ਹੁੰਦੇ ਆ। ਲਓ ਸਾਹਮਣੇ ਆਓ ਵਾਹ ਸੇਮਿਆ ਕਿਉਂ ਇਹਨੂੰ ਕਹਿੰਦੇ ਸਿਰਾ ਜ਼ੋਰਦਾਰ ਮਾਰੋ ਮੇਰੇ ਵੀਰ। ਇੱਕ ਅੱਧੀ ਗਲਤੀ ਕੀਤੀ ਹੋਣੀ ਹੈ ਸਾਰੇ ਟੂਰਨਾਮੈਂਟ ਦੇ ਵਿੱਚ ਇਸ ਖਿਡਾਰੀ ਨੇ। ਬੜੀ ਨਿਮਰਤਾ ਹੈ ਇਸ ਮੁੰਡੇ ਦੇ ਵਿੱਚ, ਪਰਮਾਤਮਾ ਨੇ ਬੜੀ ਮਿਹਰ ਕੀਤੀ ਇਸ ਖਿਡਾਰੀ ਤੇ। ਇਹ ਸੇਮਾ ਜਦੋਂ ਦਾ ਖੇਡਦਾ ਹੁੰਦਾ ਨਾ ਕਦੇ ਕਿਸੇ ਨੂੰ ਵੱਧ ਘੱਟ ਬੋਲਿਆ, ਨਾ ਹੀ ਕਦੇ ਕਿਸੇ ਕੰਟਰੋਵਰਸੀ ਚ ਨਾ ਆਇਆ ਸੇਮੇ ਦਾ। ਇਹ ਚੁੱਗੇ ਪਿੰਡ ਵਾਲਾ ਬੜੇ ਸ਼ਾਂਤ ਜੇ ਸੁਭਾਅ ਵਾਲ ਖੇਡਦਾ ਤੇ ਆਪਣੀ ਖੇਡ ਦਾ ਗਮ ਕਹਿੰਦੇ ਦਿਖਾਇਆ ਦੁਨੀਆਂ ਨੂੰ ਇਸ ਧਰਤੀ ਉੱਪਰ। ਮੈਨੂੰ ਲੱਗਦਾ ਹੁਣ 12 ਹਿੰਮਤਪੁਰੇ ਦੇ ਆ ਤੇ 14 ਪੁਆਇੰਟ ਜਿਹੜੇ ਉਹ ਸਲੇਮ ਸ਼ਾਹ ਦੀ ਟੀਮ ਦੇ ਨੇ। 2 ਪੁਆਇੰਟਾਂ ਦੀ ਲੀਡ ਜਿਹੜੀ ਸਲੇਮ ਸ਼ਾਹ ਨੇ ਹਾਸਲ ਕੀਤੀ ਹੈ, ਪਰ ਹਿੰਮਤਪੁਰੀਏ ਇੱਕ ਇੱਕ ਕਰਕੇ ਅੱਗੇ ਨੂੰ ਵੱਧ ਰਹੇ ਆ। ਤਲਵੰਡੀ ਦਾ ਪ੍ਰਤਾਪ ਨਾ ਚਾਹੁੰਦੇ ਹੋਏ ਕਬੱਡੀ ਗਲਤੀ ਕਰ ਬੈਠਾ ਹੈ ਖੇਡ ਦੇ ਮੈਦਾਨ ਦੇ ਵਿੱਚ। ਵਾਹ ਸਾਹਮਣੇ ਫੇਰ ਮੁੰਡੇ ਨੇ ਕਰਤੀ ਹੈ ਤੇ ਨੰਬਰ ਮੈਨੂੰ ਲੱਗਦਾ 15ਵਾਂ ਜੁੜ ਗਿਆ। 15 ਤੇ 12 ਥੋੜੇ ਪੁਆਇੰਟ ਇਸ ਮੈਚ ਦੇ ਬਾਕੀ ਨੇ, ਪਰ ਟਾਈਮ ਕਿੰਨਾ ਲੱਗ ਜਾਣਾ ਇਹ ਨਹੀਂ ਕਿਸੇ ਨੂੰ ਪਤਾ। ਪੁਆਇੰਟ ਦੇ ਵੇਖਣ ਨੂੰ ਲੱਗਦਾ ਵੀ 3-4 ਹੀ ਰਹਿ ਗਏ ਹੈ ਤੇ ਕੁਝ ਵੀ ਹੋ ਸਕਦਾ। ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ, ਹਾਲੇ ਤੇ ਯਾਰ ਮੈਦਾਨ ਦੇ ਵਿੱਚ ਹੈ, ਹਾਲੇ ਤੇ ਬੋਲ ਜ਼ੁਬਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ। ਆਓ ਸਾਹਮਣੇ 15 ਤੇ 12 ਦੀ ਟੱਕਰ ਹੈ। ਉਧਰ ਬਬਲੂ ਕਹਿੰਦਾ ਵੀ 5 ਬਾਲਾਂ ਜੱਜ ਦੀਆਂ 2100 ਦੀਆਂ ਹੋਣਗੀਆਂ। ਫਤਿਹਗੜ੍ਹ ਵਾਲਾ ਖੜੱਪਾ ਵਾਲੀਵਾਲ ਦਾ ਟੱਕਦਾ ਲਾਈਵ, ਜੇਕਰ ਬੋਦੀਅਲ ਦਾ ਜੱਜ ਬਾਲਾਂ ਕ੍ਰੋਸ ਕਰੇ 5 ਤੇ 2100 ਦਿੱਤਾ ਜਾਣਾ। ਵਾਹ ਉਹ ਜੱਜ, ਸੋਹਣਾ ਸਟਾਈਲ ਆ ਮੁੰਡੇ ਦਾ ਬਾਲ ਮੋੜਨ ਦਾ। ਇਧਰਲੇ ਪਾਸੇ ਫਾਊਲ ਇਸ਼ਾਰਾ ਕਰ ਦਿੱਤਾ। ਮੈਨੂੰ ਲੱਗਦਾ ਵੀ ਰੂਲ ਸੂਟ ਸਾਰਿਆਂ ਨੂੰ ਹੁਣ ਪਤਾ ਲੱਗ ਗਏ ਹੋਣਗੇ, ਜਿੰਨੇ ਭਰਾ ਬੈਠੇ ਹੈ ਵੀ ਕੀ ਰੌਲਾ ਰੱਪਾ, ਰੀਬਨ ਦਾ ਵਿਸਲ ਕਿਉਂ ਵੱਜਦੀ ਹੈ। 12 ਤੇ 15 ਦੀ ਟੱਕਰ ਹੈ। ਜੇ ਫਾਈਨਲ ਮੈਚ ਦਾ ਨਜ਼ਾਰਾ ਆਇਆ, 41 ਕਿਸਾਨ ਏਕਤਾ ਦੇ ਨਾਂ ਤੇ ਮਾਰੋ ਯਾਰ ਜ਼ੋਰਦਾਰ ਭਰਾ, ਤੁਸੀਂ ਬੈਠੇ ਹੋਣਾ ਇਹ ਤੁਹਾਡੇ ਕਰਕੇ ਹੀ ਆ ਸਾਰਾ ਕੁਝ, ਜਿੰਨੀ ਸੰਗਤ ਹੈ 4 ਤੇ 4 ਫੇਰੇ, ਵਾਲੀਵਾਲ ਦੀ ਚੜ੍ਹਾਈ ਵੀ ਤੁਹਾਡੇ ਕਰਕੇ ਹੀ ਹੈ ਤੇ ਪੰਜਾਬ ਹਰਿਆਣੇ ਰਾਜਸਥਾਨ ਯੂਪੀ ਦੇ ਚਰਚੇ ਵੀ ਕਿਸਾਨ ਭਰਾਵਾਂ ਕਰਕੇ ਹੀ ਹੈ। ਮੈਂ ਪਹਿਲਾਂ ਗੱਲ ਕੀਤੀ ਹੈ ਵੀ ਦੁਨੀਆਂ ਦਾ ਸਭ ਤੋਂ ਵੱਡਾ ਅੰਦੋਲਨ ਬਣ ਗਿਆ ਜਿਹੜਾ ਇੰਨਾ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਤੇ ਆਪਾਂ ਇਹ ਵੀ ਬਰਕਰਾਰ ਰੱਖਣਾ ਇਸ ਸਫ਼ਰ ਨੂੰ। ਹਿੰਮਤਪੁਰੀਆ ਰਾਜੂ ਗਲਤੀ ਕਰ ਗਿਆ ਖੇਡ ਦੇ ਮੈਦਾਨ ਵਿੱਚ। 15 ਦੇ 12 ਵਾਲਾ 12 ਹੀ ਨੇ ਮੈਨੂੰ ਲੱਗਦਾ, 15-12 ਹੀ ਆ ਬਾਈ, 15 ਉੱਧਰ ਤੇ 12 ਪੁਆਇੰਟ ਜਿਹੜੇ ਇੱਧਰ ਨੇ। 15 ਦੇ 12 ਦੀ ਟੱਕਰ ਹੈ ਜਿਹੜੀ ਖੇਡੀ ਜਾ ਰਹੀ ਹੈ। ਬਹੁਤ ਤਗੜਾ ਮੈਚ, ਫਾਈਨਲ ਮੁਕਾਬਲਾ। ਅੱਜ 14 ਟੀਮਾਂ ਸੀ ਆਪਣੇ ਕੋਲੇ, 14 ਟੀਮਾਂ ਦੇ ਵਿੱਚ ਆਹ 2 ਟੀਮਾਂ ਨੇ ਸਭ ਤੋਂ ਤਗੜਾ ਪ੍ਰਦਰਸ਼ਨ ਕੀਤਾ। ਮੁੰਡੇ ਫਾਈਨਲ ਖੇਡ ਰਹੇ ਹੈ। 14 ਟੀਮਾਂ ਦੇ ਵਿੱਚੋਂ 12 ਟੀਮਾਂ ਆਪੋ ਆਪਣੇ ਮੈਚ ਖੇਡ ਕੇ ਤੇ ਵਾਪਸੀ ਕਰ ਚੁੱਕੀਆਂ ਨੇ। ਆਹ 2 ਟੀਮਾਂ ਟੌਪ ਦੀਆਂ ਬਣ ਕੇ ਫਾਈਨਲ ਮੈਚ ਜਿਹੜਾ ਉਹ ਖੇਡ ਰਹੀਆਂ ਖੇਡ ਦੇ ਮੈਦਾਨ ਦੇ ਵਿੱਚ। ਲਓ ਸਾਹਮਣੇ ਰੌਲਾ ਰੱਪਾ, ਭੀੜ ਭੜੱਕਾ, ਚੁੱਪ ਚੁਪੀਤੇ, ਮੈਂ ਤੇ ਤੂੰ, ਕੋਠੇ ਵਾਲਾ ਬਿੰਦਰ ਇੱਥੇ ਰੱਖ ਲੈ ਵੀ ਬਿੰਦਰਾ ਬਾਲ ਕੋਈ ਨੀ ਲੱਗੀ। ਦੁਨੀਆਂ ਸੋਚ ਰਹੀ ਹੈ ਵੀ ਬੋਲਰ ਵਾਲੇ ਨੇ ਦੱਸਿਆ ਕਿ 2 ਮੋਟਰਸਾਈਕਲ ਜਿੱਤੇ ਆ, 6 ਮਸ਼ੀਨਾਂ ਤੇ 6 LED ਬਿੰਦਰ ਨੇ ਜਿੱਤੀਆਂ ਨੇ, ਪਰ ਜਿੱਤੀਆਂ ਕਿਵੇਂ ਹੈ ਉਹ ਅੱਜ ਦੁਨੀਆਂ ਨੂੰ ਦੱਸਣ ਦੀ ਲੋੜ ਹੈ। ਰਾਮਸਰ ਵਾਲਾ DC ਇਹਦੇ ਕਰਮਾਂ 'ਚ ਲਿਖਿਆ, ਇੱਕ ਅੱਧੀ ਗਲਤੀ ਇਹਨੇ ਕਰਨੀ ਹੁੰਦੀ ਇੱਥੇ ਆ ਕੇ, ਇਹਦਾ ਕੋਈ ਨੀ ਕਸੂਰ, ਇਹਦੇ ਗੋਰੇ ਰੰਗ ਦਾ। ਮੇਰੇ ਮੇਰੇ ਜਿਹੜੇ DC ਦੇ ਬੱਚੇ ਆ, ਠੇਟ ਇਹ ਵੀ ਬੜਾ ਇਹ ਆ ਰਾਮਸਰ ਵਾਲਾ DC। ਵਾਹ ਉਹ ਰਾਮਸਰ ਵਾਲਿਆ ਨਹੀਂ ਉਰੀਸਾ, ਉਮਰ ਲਕੋਂਦਾ ਮੁੰਡਾ ਫਿੱਟ ਬਹੁਤ ਹੈ। ਮੈਨੂੰ ਲੱਗਦਾ 16 ਹੋ ਗਈ ਰਾਂਦਰ ਵਾਲਿਆ, 16-12 16 ਤੇ ਕਹਿੰਦੇ 12 ਦੀ ਟੱਕਰ ਹੈ। 11 ਦਾ ਯਾਰ ਹੈ, 17 ਲਈ ਸਟਾਰ ਹੈ, 4 ਪੁਆਇੰਟਾਂ ਦਾ ਫਰਕ ਹੈ। ਸਲੀਮ ਸ਼ਾਹ ਦੀ ਟੀਮ ਲੀਡ ਕਰ ਰਹੀ ਹੈ, ਕੁਝ ਵੀ ਹੋ ਸਕਦਾ। ਲੀਡ ਪੱਟ ਕੇ ਹਿੰਮਤਪੁਰੀਏ ਬਰਾਬਰ ਕਰ ਦੇਣ ਤੇ ਫਿਰ ਵੀ ਕੋਈ 19-21 ਵਾਲਾ ਕੋਈ ਅੱਤ ਵੀ ਨੀ, ਕੋਈ ਅੱਤ ਕਥਨੀ ਨੀ ਵੀ ਆਹ ਕੀ ਬਣ ਗਿਆ, ਪਰ ਟੀਮ ਹਿੰਮਤਪੁਰੇ ਦੀ ਸਟਰੋਂਗ ਹੈ, ਕੁਝ ਵੀ ਹੋ ਸਕਦਾ। ਉਧਰ 17ਵਾਂ ਹੁਣ ਕੌਣ ਜੋੜਦਾ, ਆਓ ਜੱਜ ਜਾਂ ਸਿੱਧੂ ਟਰਾਈ ਕਰਦਾ ਜਾਂ ਕੋਠੇ ਦਾ ਬਿੰਦਰ ਜਾਂ ਚੰਡੀਗੜ੍ਹ ਵਾਲਾ ਸਾਮਾ। ਨੰਬਰ 17ਵਾਂ ਬਿੰਦਰਾ ਤੂੰ ਜੋੜੇ, ਲੋਕਾਂ ਨੇ ਫੇਰ ਮੰਨਣਾ ਹੈ, ਨਹੀਂ ਲੋਕਾਂ ਕਹਿਣਾ ਵੀ 2 ਮੋਟਰਸਾਈਕਲ ਕਿਸਮਤ ਕਰਕੇ ਜਿੱਤ ਗਿਆ। ਹੁਣ ਫਾਈਨਲ ਮੈਚਾਂ 'ਚ 12-12 13-13 ਨੰਬਰ ਜੋੜਦਾ ਬਿੰਦਰ ਕੋਠੇ ਵਾਲਾ,
ਪਰ ਬਿੰਦਰਾ ਅੱਜ ਨੰਬਰ ਨਹੀਂ ਜੋੜੇ ਜਿਹੜੇ ਹਿਸਾਬ ਨਾਲ ਤੂੰ ਫਾਈਨਲ ਮੈਚ ਅੱਜ ਨੰਬਰ ਜੋੜਦਾ ਅੱਜ ਦੁਨੀਆਂ ਨੂੰ ਦੱਸਣ ਦੀ ਲੋੜ ਹੈ ਹਿੰਮਤਪੁਰ ਵਾਲਾ ਰਾਜੂ ਆਓ ਕਦੇ ਬੱਲੇ ਬੱਲੇ ਕਰਵਾ ਰਿਹਾ ਮੁੰਡਾ ਇੱਥੇ ਰੱਖ ਪੱਤੀ ਤੋੜਨ ਨੂੰ ਫਿਰਦਾ ਇਹਨੂੰ ਦੁਨੀਆਂ ਕਲੋਜ ਫਾਈਟਰ ਕਹਿੰਦੀ ਹੈ ਸਲੇਮ ਸ਼ਾਹ ਪਿੰਡ ਹੈ ਸੰਤ ਬਾਬਾ ਗੋਬਿੰਦ ਦਾਸ ਬੈਰਾਗੀ ਦਾ ਵਸਾਇਆ ਹੋਇਆ ਪਿੰਡ ਹੈ ਤੇ ਪਾਕਿਸਤਾਨ ਕਹਿੰਦੇ 2.5-3 ਕਿਲੋਮੀਟਰ ਦੀ ਦੂਰੀ ਤੇ ਆ ਸਲੇਮ ਸ਼ਾਹ ਤੋਂ ਆਓ ਬਿੰਦਰ ਕੋਠੇ ਵਾਲਾ ਹੋਟਲ ਵੰਡੀ ਵਾਲਿਆ ਮੈਂ ਵੀ ਬਿੰਦਰਾ ਮੈਨੂੰ ਲੱਗਦਾ ਵੀ ਤੇਰੀ ਬਾਲ ਨੀ ਲੱਗਣ ਦੇਣੀ ਨੰਬਰ 67 ਬਾਈ ਦੇ ਫਾਈਨਲ ਮੈਚ ਵਧੀਆ ਲੱਗਦਾ ਤਾਲੀ ਤੂੜੀ ਮਾਰਦੇ ਇੱਕ ਦੋ ਨੰਬਰ ਬਾਕੀ ਰਹਿ ਗਏ ਮੇਰੇ ਵੀਰ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਔਰ ਸਾਰਾ ਵਾਲੀਵਾਲ ਪਰਿਵਾਰ ਝੁਕਦਾ ਹੈ ਇਹਨਾਂ ਕਿਸਾਨ ਵੀਰਾਂ ਦੇ ਚਰਨਾਂ ਦੇ ਵਿੱਚ ਸਜਦਾ ਕਰਨ ਦੇ ਲਈ ਆ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਵਾਲੀਵਾਲ ਪਰਿਵਾਰ ਬੰਦੀਓ ਤੁਹਾਡੀ ਮਿਹਨਤ ਨੂੰ ਤੁਹਾਡੇ ਇਸ ਸੰਘਰਸ਼ ਨੂੰ ਸਾਡਾ ਸਲਾਮ ਹੈ ਅਸੀਂ ਰੜੀ ਰਹਾਂਗੇ ਤੁਹਾਡੇ ਹਮੇਸ਼ਾ 17 ਹੋ ਗਏ ਮੈਨੂੰ ਲੱਗਦਾ ਵਾਂਦਰ ਵਾਲਿਆ 17 ਤੇ 12 ਦੀ ਟੱਕਰ ਹੈ ਹੁਣ 18ਵਾਂ ਜੋੜ ਨੂੰ ਮੁੰਡੇ ਜ਼ੋਰ ਲਾ ਰਹੇ ਹੈ ਆਓ ਸਾਹਮਣੇ ਵਾਹ ਬੂਟਿਆ ਇੱਥੇ ਰੱਖ ਬੂਟੀ ਵਾਲੀ ਆ ਜੱਜ ਕਰਵਾ ਟਰਾਈ ਖੇਡ ਦੇ ਮੈਦਾਨ ਦੇ ਵਿੱਚ ਕਿਆ ਬਾਤ ਹੈ ਮੈਂ ਵੀ ਮੈਂ ਗੱਲ ਬੋਲੀ ਸੀ ਵੀ ਜਿਹੜਾ ਸਿੱਧੂ ਹੋਣਾ ਜਿਹੜਾ ਮੁੰਡਾ 15 ਨੰਬਰ ਜਰਸੀ ਸੈਂਟਰ ਖੇਡਦਾ ਇਸ ਟਾਈਮ ਸਭ ਤੋਂ ਵੱਡਾ ਮਾਲਾ ਤਗੜਾ ਜੇ ਤੁਹਾਨੂੰ ਲੱਗਿਆ ਵੀ ਵਾਕਈ ਮੁੰਡਾ ਤਗੜਾ ਨਾ ਇੱਕ ਤਾੜੀ ਮਾਰ ਦੋ ਸਲੇਸ਼ ਵਾਲੇ ਸਿੱਧੂ ਦੇ ਲਈ ਜੇ ਦੁਨੀਆਂ ਨੂੰ ਲੱਗਿਆ ਵੀ ਵਾਕਈ ਤਗੜਾ ਮੁੰਡਾ ਮੈਨੂੰ ਲੱਗਦਾ ਲਾਸਟ ਹੈ ਲਾਸਟ ਨੰਬਰ ਸਰਦਾਰ ਜੀ ਲਾਸਟ ਪੁਆਇੰਟ ਮੈਚ ਸਮਾਪਤ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਹੀ ਕਿਸਾਨ ਵੀਰਾਂ ਦਾ ਜਿਹੜਾ ਤੁਸੀਂ ਸਮਾਂ ਬਖਸ਼ਿਆ ਇਸ ਖੇਡ ਦੇ ਲਈ ਅਸੀਂ ਤੁਹਾਡੇ ਧੰਨਵਾਦੀ ਹਾਂ ਜੀ ਤੁਹਾਡੇ ਰਿਣੀ ਅਸੀਂ ਇਸ ਮੇਲੇ ਦੀ ਜੇਤੂ ਟੀਮ ਰਹੀ ਹੈ